आबकारी विभाग वालों एक स्विफ्ट गड्डी विच गैर कानूनी ढंग नाल लै के आ रहे चंडीगढ़ मारका नूं पेटियां अंग्रेजी शराब जब्त की गई। इस गड्डी विच सवार दो नौजवान नाका वेख गड्डी छड्ड रात दे हनेरे दा फायदा लैंदे होए मौके तों फरार हो गए, जबकि दोवां नौजवानां दी पहचान हो चुकी है ते उत्थे ही गड्डी अते शराब जब्त कर दोवां खिलाफ़ पुलिस थाणा घुमाण विखे मामला दर्ज कर लिया गया है। असिस्टेंट कमिश्नर आबकारी विभाग गुरदासपुर पवनजीत सिंह ने दस्सिया कि उन्हां नूं गुप्त सूचना मिली सी, जिस दे चलदे उन्हां दे अधिकारियां वालों कस्बा घुमाण दे नेड़े नाकाबंदी की गई सी, पर गड्डी विच सवार दो नौजवान गड्डी छड्ड उत्थों फरार हो गए ते गड्डी दी तलाशी लैण उपरांत उस विचों चंडीगढ़ मारका नौ पेटियां अंग्रेजी शराब मिली, जिस नूं जब्त कर अगली कानूनी कार्रवाई शुरू कर दित्ती गई है। कल रात सानूं कोई खबर सी कि कोई गड्डी आ रही है जिहदे विच बाहर दी शराब हो सकदी है, असीं नाका लगाया सीगा एनकोट घुमाणा दे नेड़े, तां उत्थे इक गड्डी आउंदी देखी, जलंधर नंबर गड्डी सीगी स्विफ्ट डिजायर PB08CK7806। जदों इनू गड्डी नू रोकण दी कोशिश कीती तां इस गड्डी दे विच दो शख्स सीगे, उह दोनों गड्डी दे विचों निकल के नेरे दा फायदा लै के फरार हो गए। जदों गड्डी दी असीं इंस्पैक्टर जिहड़े साडे ने गुलजार मसीह जी, उहनां ने गड्डी दी जदों तलाशी लई ते इहदे विचों नौ पेटियां 111 ਏਸ ਵਿਸਕੀ ਜਿਹੜੀ ਕਿ ਚੰਡੀਗੜ੍ਹ ਦੇ ਵਾਸਤੇ ਸੀਗੀ ਫੋਰ ਸੇਲ ਇਨ ਚੰਡੀਗੜ੍ਹ ਓਨਲੀ, ਉਹ ਅਸੀਂ ਫੜੀ। ਇਹਦੇ ਵਿੱਚ ਅਸੀਂ ਘੁਮਾਣਾ ਦੇ ਵਿੱਚ FIR ਦਰਜ ਕਰਾਈ ਦੋ ਵਿਅਕਤੀਆਂ 'ਤੇ, ਇੱਕ 'ਤੇ ਜਿਹਦੇ ਨਾਮ 'ਤੇ ਗੱਡੀ ਸੀਗੀ ਕੁਲਦੀਪ ਸਿੰਘ, ਅਤੇ ਇੱਕ ਉਹਦੇ ਨਾਲ ਪਰਮਪ੍ਰੀਤ ਸਿੰਘ ਕੋਹਾਲੀ ਦਾ ਰਹਿਣ ਵਾਲਾ ਪੰਮਾ, ਇਹਨਾਂ ਦੋ ਵਿਅਕਤੀਆਂ ਦੇ ਵਿਰੁੱਧ ਅਸੀਂ FIR ਅੱਜ ਕਰਾ ਦਿੱਤੀ। ਇਹ ਦਾਰੂ ਆ ਰਹੀ ਸੀਗੀ ਉੱਧਰੋਂ ਮੋਸਟਲੀ, ਇਹ ਆ ਤਾਂ ਗੁਰਦਾਸਪੁਰ ਜ਼ਿਲ੍ਹੇ 'ਚ ਰਹੀ ਸੀਗੀ, ਬਟਾਲੇ ਦੇ ਏਰੀਏ ਦੇ ਵਿੱਚ ਇਹਨਾਂ ਨੇ ਕਿਤੇ ਨਾ ਕਿਤੇ ਪਹੁੰਚਾਉਣੀ ਸੀ। ਸ਼ਰਾਬ ਅਸੀਂ ਫੜੀ ਆ ਆਪਣੇ ਲੱਤਾ ਮੁੰਡਾ ਮੋੜ ਤੋਂ, ਜਿਹੜਾ ਪਿੰਡ ਦੇ ਬਾਹਰ ਬਾਹਰ ਘੁਆਲੀ ਨੂੰ ਜਾਂਦਾ ਮੋੜ ਤੋਂ ਜੀ, ਅਤੇ ਨੌ ਪੇਟੀਆਂ ਇਹ ਮਾਰਤਾ ਹੈਗੀ ਆਪਣੇ ਦੇਸੀ ਵਿਸਕੀ ਆ ਚੰਡੀਗੜ੍ਹ ਦੀ 111 ਏਸੀ ਏ ਉਤਸਾਹੀ ਭਾਗ ਦਾ ਪੇਸ਼ਨੀ ਇੰਸਪੈਕਟਰ ਗੁਲਜ਼ਾਰ ਸੀ ਅਤੇ ਨਾਲ ਉਹਦੀ ਪਾਰਟੀ ਸੀਗੀ, ਇਹਨਾਂ ਨੇ ਉੱਥੇ ਆਪਣੀ ਲੱਤਾਂ ਮੁੰਡਾ ਮੋੜ 'ਤੇ ਨਾਕਾਬੰਦੀ ਕੀਤੀ ਸੀ। ਜਦੋਂ ਇਹਨੇ ਇੱਕ ਸਵਿਫਟ ਗੱਡੀ ਜਿਹਾ ਆਪਣੇ ਆਉਂਦੀ ਦੇਖੀ ਆ, ਗੱਡੀ ਨੰਬਰ ਸੀ PB08CK7806, ਇਹਨਾਂ ਨੂੰ ਦੇਖ ਕੇ ਦੋ ਵਿਅਕਤੀ ਜਿਹੜਾ ਇਹਨਾਂ ਨੂੰ ਇਹ ਪਤਾ ਲੱਗਾ ਵੀ ਇੱਕ ਦਾ ਨਾਂ ਕੁਲਦੀਪ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਚੱਕੀਆਂ ਅਤੇ ਦੂਸਰਾ ਸੀ ਪਰਮਜੀਤ ਸਿੰਘ ਵਾਸੀ ਘੁਆਲੀ, ਇਹ ਆਪਣੇ ਗੱਡੀ ਛੱਡ ਕੇ ਅਤੇ ਸ਼ਰਾਬ ਛੱਡ ਕੇ ਜਿਹੜੇ ਖੇਤਾਂ ਵਿੱਚ ਵੀ ਭੱਜ ਗਏ। ਸਾਨੂੰ ਇਹਨਾਂ ਵਧੀਆ ਟੈਲੀਫੋਨ ਤੋਂ ਸੱਦਿਆ, ਅਸੀਂ ਮੌਕੇ 'ਤੇ ਪਹੁੰਚੇ ਹਾਂ, ਜਾ ਕੇ ਅਸੀਂ ਜਿਹੜੀ ਕਾਰਵਾਈ ਕੀਤੀ ਹੈ। ਇਸ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਕਿ ਮੁਕਦਮਾ ਪਹਿਲਾਂ ਹੋਰ ਕੋਈ ਹੈ ਕਿ ਨਹੀਂ, ਉਹ ਪੜਤਾਲ ਕਰ ਰਹੇ ਹਾਂ। ਇਹਨਾਂ ਕੋਲ ਮੁਕਦਮਾ ਨੰਬਰ 134 ਮਿਤੀ ਅੱਜ ਦੀ 30/9 ਜੁਰਮ 61468 ਦਾ ਦਰਜ ਕੀਤਾ ਹੋਇਆ ਅਤੇ ਬੇਜਿੰਗ ਇਨਵੈਸਟੀਗੇਸ਼ਨ ਕਰ ਰਹੇ ਹਾਂ। ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।